ਸਬਸਕ੍ਰਾਈਬ ਕਰੋ ਦਿਵਿਆ ਪੰਜਾਬ ਟੀਵੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ। ਸਥਾਨਕ ਲੋਕ ਨਿਰਮਾਣ ਰਾਮਘਰ ਵਿਖੇ ਇੱਕ ਮੀਟਿੰਗ ਪ੍ਰੈਸ ਕਲੱਬ ਨਾਭਾ ਦੇ ਪ੍ਰਧਾਨ ਹਰਮੀਤ ਸਿੰਘ ਮਾਨ ਦੀ ਪ੍ਰਧਾਨਗੀ ਹੇਠ ਹੋਈ। ਇਸ ਬੈਠਕ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਬੈਠਕ ਵਿਸ਼ਵ ਵਿੱਚ ਅਤੇ ਭਾਰਤ ਵਿੱਚ ਫੈਲੀ ਕੋਰੋਨਾ ਬਿਮਾਰੀ ਸੰਬੰਧੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਪ੍ਰੈਸ ਕਲੱਬ ਵੱਲੋਂ ਇਹ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਕੋਰੋਨਾ ਕਾਇਰ ਤੋਂ ਬਚਣ ਲਈ ਜਾਗਰੂਕਤਾ ਲਿਆਉਣ ਲਈ ਪ੍ਰੈਸ ਕਲੱਬ ਨਾਭਾ ਵੱਲੋਂ ਪੋਸਟਰ ਛਾਪ ਕੇ ਸ਼ਹਿਰ ਵਿੱਚ ਵੰਡੇ ਜਾਣਗੇ ਤਾਂ ਜੋ ਲੋਕਾਂ ਨੂੰ ਇਸ ਭਿਆਨਕ ਵਾਇਰਸ ਤੋਂ ਬਚਣ ਲਈ ਜਾਗਰੂਕ ਕੀਤਾ ਜਾ ਸਕੇ। ਨਾਭਾ ਦੀ ਮੀਟਿੰਗ ਹੋਈ ਹੈ, ਜੈਨ ਸਾਹਿਬ ਨੇ ਵੀ ਇਹੀ ਦੱਸਿਆ। ਮੀਟਿੰਗ ਦੇ ਵਿੱਚ ਕਈ ਫੈਸਲੇ ਅਹਿਮ ਲਏ ਗਏ ਨੇ, ਜੋ ਕਿ ਪ੍ਰੈਸ ਕਲੱਬ ਨਾਭਾ ਵੱਲੋਂ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਜਾ ਰਿਹਾ ਸੀ। ਅਗਲੀਆਂ ਡੇਟਾਂ ਵਿੱਚ ਉਹ ਕੋਰੋਨਾ ਵਾਇਰਸ ਨੂੰ ਵੇਖਦਿਆਂ ਪ੍ਰੈਸ ਕਲੱਬ ਨਾਭਾ ਵੱਲੋਂ ਉਹਨੂੰ ਕੈਂਸਲ ਕਰ ਦਿੱਤਾ ਗਿਆ, ਜੋ ਕਿ ਕੋਰੋਨਾ ਵਾਇਰਸ ਕਾਫੀ ਜਿਹੜਾ ਫੈਲ ਚੁੱਕਿਆ, ਚਾਈਨਾ ਤੋਂ ਇੰਡੀਆ ਦੇ ਵਿੱਚ ਵੀ ਆ ਚੁੱਕੇ ਨੇ ਕਾਫੀ ਕੇਸ ਨੇ ਜਿਹੜੇ ਉਹਦੇ, ਉਸ ਨੂੰ ਵੇਖਦਿਆਂ ਇੱਕ ਮਤਾ ਹੀ ਪਾਸ ਕੀਤਾ ਗਿਆ ਅੱਜ ਪ੍ਰੈਸ ਕਲੱਬ ਨਾਭਾ ਵੱਲੋਂ, ਜੋ ਕਿ ਲੋਕਾਂ ਨੂੰ ਜਾਗਰੂਕ ਕੀਤਾ ਹੋਏਗਾ, ਪੈਂਪਲੇਟ ਛਪਾ ਕੇ ਪੇਪਰਾਂ ਦੇ ਵਿੱਚ ਜਾਂ ਹੋਰ ਲੋਕਾਂ ਨੂੰ ਬੱਸ ਅੱਡਿਆਂ 'ਤੇ ਵੀ ਉਹ ਦਿੱਤੇ ਜਾਣਗੇ, ਜਿੱਥੋਂ ਕਿ ਲੋਕ ਨੇ ਜੇ ਸੁਚੇਤ ਰਹਿਣ ਇਸ ਬਿਮਾਰੀ ਤੋਂ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਅੱਜ ਦੀ ਮੀਟਿੰਗ ਬਾਰੇ? ਆ ਸਾਡੀ ਪ੍ਰੈਸ ਕਲੱਬ ਦੀ PW ਰੈਸਟ ਹਾਊਸ ਨਾਭਾ 'ਚ ਸਾਡੇ ਪ੍ਰਧਾਨ ਹਰਮੀਤ ਮਾਨ ਦੀ ਪ੍ਰਧਾਨਗੀ 'ਚ ਹੋਈ। ਸਮੁੱਚੇ ਮੈਂਬਰਾਂ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕਿ ਚਾਈਨਾ ਦਾ ਅਸਰ ਹਿੰਦੁਸਤਾਨ 'ਚ ਹੋਇਆ, ਕਰੋਨੀਆ ਵਾਇਰਸ ਚੱਲ ਰਿਹਾ, ਉਹਦੇ ਮੱਦੇਨਜ਼ਰ ਅਸੀਂ ਜੋ ਸੈਮੀਨਾਰ ਰੱਖਿਆ ਸੀਗਾ ਉਹ ਸੈਮੀਨਾਰ ਪੈਂਡਿੰਗ ਕਰਤਾ। ਜਦੋਂ ਹਾਲਤ ਨਾਰਮਲ ਹੋ ਜਾਣਗੇ ਉਸ ਵੇਲੇ ਰੱਖਿਆ ਜਾਊਗਾ। ਬਾਕੀ ਸਾਰੇ ਮੈਂਬਰਾਂ ਨੇ ਇੱਕਜੁੱਟ ਹੋ ਕੇ ਜਿਹੜਾ ਦਿੱਲੀ ਦੇ ਵਿੱਚ ਪਿੱਛੇ ਜੇ ਦੰਗੇ ਹੋਏ ਸੀ ਉਸ ਦੇ ਦੌਰਾਨ ਮੀਡੀਆ 'ਤੇ ਹਮਲੇ ਹੋਏ, ਉਸ ਦੇ ਬਾਰੇ ਕੇਂਦਰੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ FIR ਦਰਜ ਕੀਤੀ ਹੈ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਹਿੰਦੁਸਤਾਨ ਅਤੇ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ 'ਚ ਸਰਕਾਰਾਂ ਖਿਲਾਫ਼ ਇਸ ਤਰ੍ਹਾਂ ਦੇ ਕਾਨੂੰਨ ਬਣਨੇ ਚਾਹੀਦੇ ਕਿ ਉਹਦੀ ਬੰਦੇ ਦੀ ਜ਼ਮਾਨਤ ਨਾ ਹੋਵੇ ਹਮਲਾਵਰ ਦੀ। ਅਤੇ ਮੈਂ ਜ਼ਿਆਦਾ ਨਾ ਕੁਛ ਕਹਿੰਦਾ, ਪ੍ਰੈਸ ਕਲੱਬ ਦੇ ਹੋਰ ਮਤੇ ਵੀ ਹੋਏ ਨੇ ਪਾਸ, ਉਹਦੇ ਬਾਰੇ ਹੋਰ ਸਾਡੇ ਸੀਨੀਅਰ ਅਹੁਦੇਦਾਰ ਅਤੇ ਮੈਂਬਰਾਂ ਸਾਹਿਬ ਵੇਰਵਾ ਦੇ ਦੇਣਗੇ। ਮੈਂ ਸਮੁੱਚੇ ਨਾਭਾ ਨਿਵਾਸੀਆਂ ਨੂੰ, ਮੀਡੀਆ ਕਰਮਚਾਰੀਆਂ ਨੂੰ, ਇਲੈਕਟ੍ਰੋਨਿਕ ਅਤੇ ਪ੍ਰਿੰਟ ਦੇ ਆਪਣੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਰਦਾ ਅਸੀਂ ਇਸ ਭਿਆਨਕ ਬਿਮਾਰੀ ਦੇ ਖਿਲਾਫ਼ ਜਾਗਰਤੀ ਪੈਦਾ ਕਰੀਏ। ਲੋਕਾਂ 'ਚ ਇੰਨੀ ਜਾਗਰਤੀ ਹੋਵੇ ਕਿ ਕਿਸੇ ਕਿਸਮ ਦਾ ਜੇ ਕੋਈ ਸ਼ੱਕੀ ਬੰਦਾ ਜਾਂ ਪਤਾ ਮਰੀਜ਼ ਪਤਾ ਲੱਗਦਾ ਤਾਂ ਤੁਰੰਤ ਅਸੀਂ ਸੀਨੀਅਰ ਅਥਾਰਟੀਜ਼ ਨੂੰ, ਹੈਲਥ ਡਿਪਾਰਟਮੈਂਟ ਨੂੰ ਦੱਸੀਏ। ਰਜੇਸ਼ ਬਜਾਜ, ਦਿਵਿਆ ਪੰਜਾਬ ਟੀਵੀ, ਨਾਭਾ।